बीस बिस्वे गुर का मन मान सो सेवक परमेश्वर की गत जान। बीस बिस्वे हुंदा निश्चय नाल जो गुरां दा मन तो भाव हुंदा मंत्र उपदेश सलाह मानदा। भी बिस्वे दा मतलब जिवें सोलह आने कहने फलानी गल सोलह आने पूरी होगी 100% कहने आपां। इस तरह ये अखर हुंदा क्योंकि भी बिस्वे दा पूरा बिग्गा हुंदा इस करके बीस बिस्वे दा अर्थ पूरा बीस बिस्वे दा मतलब पूरा बिग्गा। इस तरह सतगुरु महाराज कहने हजार गज पूरा पूरा। जदों गुरु का मन मान जाता निश्चय नाल जो गुरां का 100% मन मानता जिहदा गुरां के उपदेश उत्ते फिर जिस सेवक उत्ते गुरु का मन बीस बिस्वे पूरा पूरा मन जाता वह सेवक परमेश्वर की प्राप्ति नूं जाणदा 100% मन कि सही सिख का मानदा। नहीं कदा किंतु खड़े ही रहिंदा मन च कोई तर्क खड़ी ही रहिंदी है कोई गल आ ही जाती है उत्थे ही काम खराब जांदा अपना। सो सतगुर जिस हृदय हर नाव अनक बार गुर कौ बल जाओ। पूरा सतगुरु उही है जिहड़ा गुरु दे हिरदे च जिस गुरु दे हिरदे च हरी नाम वसदा भंडारा भरिया पिया। नानक कह कर केवल नाम गुरु ग्रंथ साहिब भंडारा नाम दा नाम दे बख्शिश करन वाले सतगुरु एक किणका दे देण आपां नूं निहाल हो जांदा गुरसिख जे सतगुरु मेहर कर देण। कहिंदे ऐसे गुरां तों मैं अनेकां वारी बलिहार जावां बलिहारी गुर आपणे दिहाड़ी सदवार जिन मानस ते देवते कीए करत न लागी वार। सर्ब निदान जी का दाता आठ पहर पार ब्रह्म रंग राता। ओ गुरु जीवां नूं सर्ब निदान हुंदा खजानियां दा दाता है जो अठे पहर पार ब्रह्म दे रंग विच रंगिया रहिंदा है सारे खजाने ओह बणदा। कित्थे इन्ना पवित्र सतगुरु जिहदे हिरदे च नाम दा वासा है। बाहरले शरीर नूं देख के भी गुरु दे भी शरीर मनुख वर्गा ते मनुख भी गुरु बणदा मैं भी गुरु साढ़े सतगुरु तां चरणां तों सीस तक नाम सरूप है। नाम ने गुरु रूप धारिया साडा सतगुरु तां शब्द रूप है शब्द ने गुरु रूप धारिया शब्द ने ही पहला रूप धारिया। उहदे च तां इन्नी समर्था है कि वह जदों मर्जी निर्गुण सरगुण अपने सरूप बनाउंदा निर्गुण तों सरगुण च आ गया। बाबा नानक धन गुरु नानक जदों अलोप हो गए सारी दुनिया लभदी रही किधर गया बाबा नानक साडा गुरु नानक किथे किथे गए गुरु नानक देव जी महाराज। शब्द ने निर्गुण ने सरगुण रूप धारिया ते मुड़ के सरगुण तो निर्गुण हो गए दुनिया लभदी फिरदी। एडा गुरु केड़ा हो जू साडे सतगुरु महाराज सच्चे पातशाह दा मुकाबला कौन करूगा कोई नहीं कर सकता। इस करके सतगुरु महाराज सच्चे पातशाह कहिंदे ने कि गुरु सारिया खजानियां दा दाता है अठे पहर जो नाम दे रंग विच आप रंगिया सिख नूं रंग के रखदा नाम दे रंग विच। ब्रह्म मैं जन जन मैं पार ब्रह्म एक है आप नहीं कछ परम। ब्रह्म दे विच गुरमुख जन है ते गुरमुख जन दे विच पार ब्रह्म अभेद रूप है। कहिंदे ने ब्रह्म दे विच गुरमुख जन अते गुरमुख जन दे विच पार ब्रह्म अभेद रूप है। सागर मैं बूंद बूंद मह सागर एको रूप है। गुरु सिख विच है सिख गुरु विच है एको रूप होए बैठे होवे सिख। ये पदवी हरेक नहीं दिंदे सतगुरु उत्थे तक जो बिरती पहुंच जाती है आपसी फर्क नहीं है। इहदा छेवें पातशाह महाराज गुरसिख बहुत सोहना शहद लैके गए संगत लाहौर वालों सोहना चो के इधरों गए उस रस्ते जिथे महाराज कश्मीर विच सन। उदों रस्ते च ब्रह्म ज्ञानी भाई कट्टू
ਨਾਮ ਸੀ। ਜਦੋਂ ਸਤਿਗੁਰੂ ਮਹਾਰਾਜ ਦੇ ਕੋਲ ਜਾਂਦਿਆਂ ਰਾਤ ਹੋਈ, ਭਾਈ ਕੱਟੂ ਬ੍ਰਹਮ ਗਿਆਨ ਦੇ ਘਰ ਸੰਗਤ ਠਹਿਰੀ, ਲੰਗਰ ਛਕਾਇਆ, ਸੇਵਾ ਕੀਤੀ, ਖੁਸ਼ ਹੋਏ ਬੜੇ। ਸਵੇਰੇ ਤੁਰਨ ਲੱਗਿਆਂ ਉਹ ਸ਼ਹਿਦ ਵਾਲੇ ਭਾਂਡੇ ਉੱਤੋਂ ਕੱਪੜਿਆਂ ਨਾਲ ਬੰਨ੍ਹੇ ਹੋਏ ਸੀ। ਕਹਿੰਦੇ ਭਾਈ ਇਹ ਕੀ ਹੈ? ਕਹਿੰਦੇ ਇਹ ਜੀ ਸ਼ਹਿਦ ਹੈ, ਚੋ ਕੇ ਲਿਆਂਦਾ, ਪੁਣ ਕੇ ਲਿਆਂਦਾ, ਬਿਲਕੁਲ ਫਰੈਸ਼ ਤਾਜ਼ਾ। ਭਾਈ ਕੱਟੂ ਕਹਿੰਦੇ ਮੈਨੂੰ ਵੀ ਥੋੜ੍ਹਾ ਛਕਾ ਦਿਓ, ਮੈਂ ਵੀ ਛਕ ਕੇ ਦੇਖਾਂ। ਕਹਿੰਦੇ ਨਹੀਂ ਭਾਈ ਸਾਹਿਬ ਜੀ, ਹਲੇ ਨਹੀਂ, ਪਹਿਲਾਂ ਗੁਰਾਂ ਨੂੰ, ਉਹਨਾਂ ਦੇ ਮੁੱਖ ਨੂੰ ਲਾਵਾਂਗੇ ਪਹਿਲਾਂ, ਫਿਰ ਤੁਹਾਨੂੰ ਛਕਾਵਾਂਗੇ। ਕਹਿੰਦੇ ਭਾਈ ਕੋਈ ਨਹੀਂ, ਗੁਰੂ ਵੀ ਸਿੱਖ 'ਚ ਬੈਠਾ ਹੁੰਦਾ, ਮੈਨੂੰ ਥੋੜ੍ਹਾ ਜਿਹਾ ਛਕਾ ਦਿੰਦੇ। ਨਹੀਂ ਜੀ, ਪਹਿਲਾਂ ਗੁਰੂ ਨੂੰ ਛਕਾਉਣਾ। ਤਿੰਨ ਵਾਰ ਬਚਨ ਕਹਿ ਕੇ ਚੁੱਪ ਕਰ ਗਏ। ਚੰਗਾ ਭਾਈ, ਤੁਹਾਡੀ ਮਰਜ਼ੀ ਹੈ। ਜਦੋਂ ਲੈ ਕੇ ਗੁਰੂ ਸਾਹਿਬ ਦੇ ਕੋਲ ਪਹੁੰਚੇ, ਮਹਾਰਾਜ ਸ਼ਹਿਦ ਲਿਆਂਦਾ, ਬੜੇ ਖੁਸ਼ ਹੋਏ ਸਤਿਗੁਰੂ। ਉੱਤੋਂ ਕੁੱਜੀ ਦਾ ਮੂੰਹ ਖੋਲਿਆ, ਸ਼ਹਿਦ ਵਿੱਚ ਵੱਡੇ ਵੱਡੇ ਕੀੜੇ ਕੁਰਬਲ ਕੁਰਬਲ ਕਰਦੇ। ਪਹਿਲੀ, ਦੂਜੀ ਖੋਲੀ, ਉਹ 'ਚ ਵੀ, ਤੀਜੀ, ਚੌਥੀ, ਪੰਜਵੀਂ, ਅੱਠ ਦਸ ਕੁੱਜੀਆਂ ਵਿੱਚ ਹੀ ਕੀੜੇ ਫਿਰਦੇ ਨੇ। ਮਹਾਰਾਜ ਇਹ ਕੀ ਇਸ ਤੋਂ ਤਾਜ਼ਾ ਚੋ ਕੇ ਪੁਣ ਕੇ ਲਿਆਂਦਾ? ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਜਿੱਥੇ ਅਸੀਂ ਮੰਗਿਆ ਸੀ ਭਾਈ ਕੱਟੂ ਦੀ ਰਸਨਾ ਤੇ ਬਹਿ ਕੇ, ਉੱਥੇ ਤੱਕ ਖਵਾਇਆ ਨਹੀਂ। ਉਹ ਕੱਟੂ ਬ੍ਰਹਮ ਗਿਆਨੀ ਹੈ, ਬ੍ਰਹਮ ਗਿਆਨੀ 'ਚ ਤੇ ਮੇਰੇ 'ਚ ਭੇਦ ਨਹੀਂ ਹੁੰਦਾ ਕੋਈ, ਮੈਂ ਤਾਂ ਉਹਦੇ ਵਿੱਚ ਹੀ ਬੈਠਾ ਸੀ। ਉੱਥੇ ਮੈਂ ਮੰਗਿਆ, ਉੱਥੇ ਤੁਸੀਂ ਦਿੱਤਾ ਨਹੀਂ। ਜਾਓ ਸਾਰੀਆਂ ਸੰਗਤਾਂ ਪਹਿਲਾਂ ਭਾਈ ਕੱਟੂ ਨੂੰ ਖਵਾ ਕੇ ਆਓ, ਫਿਰ ਸ਼ੁੱਧ ਹੋਣਾ ਹੈ। ਸਤਿਗੁਰੂ ਕਹਿੰਦੇ ਠੀਕ ਆ, ਅਸੀਂ ਵੱਡੇ ਹਾਂ, ਪਰ ਮੈਂ ਵੱਡਾ ਆਪਣੇ ਬ੍ਰਹਮ ਗਿਆਨੀ ਸਿੱਖ ਨੂੰ ਮੰਨਦਾ। ਮੇਰਾ ਸਿੱਖ ਵੱਡਾ, ਉਹਦੀ ਕਮਾਈ ਦੇਖੋ ਕਿੰਨੀ ਹੈ। ਗੁਰਾਂ ਨੇ ਮਾਣ ਦਿੱਤਾ ਆਪਣੇ ਗੁਰਸਿੱਖਾਂ ਨੂੰ, ਬ੍ਰਹਮ ਗਿਆਨੀਆਂ ਨੂੰ। ਉਸ ਵਕਤ ਵਾਪਸ ਮੁੜ ਕੇ ਗਏ, ਜਾ ਕੇ ਮਾਫ਼ੀ ਮੰਗੀ ਭਾਈ ਕੱਟੂ ਤੋਂ। ਉੱਥੇ ਜਾ ਕੇ ਕੁੱਜੀਆਂ ਖੋਲੀਆਂ ਅਤੇ ਵਿੱਚ ਐਨ ਸ਼ੁੱਧ ਸ਼ਹਿਦ ਹੈ, ਕੋਈ ਕੀੜਾ ਨਹੀਂ। ਛਕਾਇਆ ਕੌਲੀ 'ਚ ਪਾ ਕੇ ਚਮਚੇ ਨਾਲ, ਬਹੁਤ ਸਵਾਦ ਹੈ ਭਾਈ। ਸਤਿਗੁਰੂ ਜਦੋਂ ਛਕਣਗੇ ਸ਼ਹਿਦ ਨੂੰ, ਕਿੰਨੇ ਖੁਸ਼ ਹੋਣਗੇ, ਬਈ ਗੁਰਸਿੱਖੋ ਤੁਸੀਂ ਸ਼ਹਿਦ ਛਕਾਇਆ। ਉਸ ਵਕਤ ਖੁਸ਼ੀਆਂ ਲੈ ਕੇ ਬ੍ਰਹਮ ਗਿਆਨੀ ਦੀਆਂ ਫਿਰ ਗਏ, ਜਾ ਕੇ ਦੇਖਿਆ ਸ਼ਹਿਦ ਸ਼ੁੱਧ ਹੈ। ਸਤਿਗੁਰੂ ਕਹਿਣ ਲੱਗੇ ਇਹੀ ਤੁਹਾਡੇ ਮਨ ਦੇ ਵਿੱਚ ਆਮ ਬੰਦਿਆਂ 'ਚ ਈਰਖਾ, ਦਵੈਸ਼, ਨਫ਼ਰਤ, ਇਹ ਚੀਜ਼ਾਂ ਆ ਜਾਂਦੀਆਂ। ਮੈਂ ਸਾਰਿਆਂ 'ਚ ਹੀ ਬੈਠਾ, ਮੇਰੀ ਸੰਗਤ ਨੂੰ ਛਕਾਓ, ਮੇਰੀ ਖੁਸ਼ੀ ਹੁੰਦੀ। ਮੈਂ ਸੰਗਤ ਵਿੱਚ ਬਹਿ ਕੇ ਛਕ ਲੈਂਦਾ, ਮੇਰੇ ਕਿਸੇ ਬ੍ਰਹਮ ਗਿਆਨੀ ਨੂੰ ਛਕਾਓ, ਉਹ ਵੀ ਮੈਂ ਹੀ ਛਕਦਾ, ਮੈਨੂੰ ਛਕਾਓ ਵੀ ਮੈਂ ਹੀ ਛਕਦਾ। ਤੁਸੀਂ ਲੋਕ ਈਰਖਾ ਨਫ਼ਰਤ ਤੱਕ ਸਹਿਮਤ ਹੋ, ਦਵੈਸ਼ ਵਿੱਚ ਹੋ, ਤੁਸੀਂ ਦਜੈਗੀ ਵਿੱਚ ਹੋ, ਤੁਸੀਂ ਉਹਨੂੰ ਵੱਖਰਾ ਜਾਣਦੇ ਹੋ, ਮੈਨੂੰ ਵੱਖਰਾ ਸਮਝਦੇ ਹੋ, ਇਹ ਗੱਲ ਕਰਨ ਵਾਲਾ ਕਦੇ ਕਾਮਯਾਬ ਨਹੀਂ ਹੁੰਦਾ। ਇੱਕੋ ਰੂਪ ਜਾਣਨਾ ਸਾਨੂੰ। ਇਸ ਕਰਕੇ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਇੱਕੋ ਹੀ ਰੂਪ ਹੈ, ਦੋਵੇਂ ਆਪਸ ਵਿੱਚ ਇੱਕ ਰੂਪ ਨੇ, ਇਸ ਵਿੱਚ ਕੋਈ ਭਰਮ ਭੇਦ ਨਹੀਂ। ਇੱਕ ਹੈ ਆਪ, ਨਹੀਂ ਕਛ ਭਰਮ, ਕੋਈ ਭਰਮ ਵਾਲੀ ਗੱਲ ਨਹੀਂ। ਇੱਕੋ ਹੀ ਰੂਪ ਨੇ, ਵਖਰੇਵਾਂ ਨਹੀਂ ਹੁੰਦਾ। ਬ੍ਰਹਮ ਗਿਆਨੀ ਵਿੱਚ ਅਤੇ ਸਤਿਗੁਰਾਂ ਵਿੱਚ ਕੋਈ ਫਰਕ ਨਹੀਂ ਹੁੰਦਾ, ਗੁਰਸਿੱਖ ਵਿੱਚ ਅਤੇ ਗੁਰੂ ਵਿੱਚ ਕੋਈ ਫਰਕ ਨਹੀਂ ਹੁੰਦਾ, ਇੱਕੋ ਹੀ ਰੂਪ ਹੁੰਦੇ ਨੇ। ਸਤਿਗੁਰੂ ਸਿੱਖ 'ਚ ਬੈਠ ਕੇ ਬੋਲੀ ਜਾਂਦੇ ਨੇ, ਕਹਾ ਦਿੰਦੇ ਨੇ, ਕਹਿ ਦਿੰਦੇ ਨੇ। ਜੋਤ ਤਾਂ ਅੰਦਰ ਉਹਨਾਂ ਦੀ ਹੋਈ ਆ, ਉਹ ਵਰਤ ਲੈਂਦੇ ਜੋਤ ਨੂੰ। ਆਪਾਂ ਕਹਿੰਦੇ ਉਹ ਵੱਖਰਾ, ਉਹ ਵੱਖਰਾ। ਸਹਸ ਸਿਆਣਪ ਲਇਆ ਨਾ ਜਾਈਐ, ਨਾਨਕ ਐਸਾ ਗੁਰ ਵਡਭਾਗੀ ਪਾਈਐ। ਇਹੋ ਜਿਹਾ ਗੁਰੂ ਤਾਂ ਵੱਡਿਆਂ ਭਾਗਾਂ ਕਰਕੇ ਪ੍ਰਾਪਤ ਹੁੰਦਾ, ਹਜ਼ਾਰਾਂ ਲੱਖਾਂ ਸਿਆਣਪਾਂ ਨਾਲ ਲਿਆ ਨਹੀਂ ਜਾ ਸਕਦਾ। ਲੱਖਾਂ ਹਜ਼ਾਰਾਂ ਸਿਆਣਪਾਂ ਲੋਕ ਕਰਦੇ, ਮੈਂ ਗੁਰੂ ਧਾਰਨ ਕਰ ਲਾਂ, ਜਿਨ੍ਹਾਂ ਦੇ ਭਾਗਾਂ ਵਿੱਚ ਨਹੀਂ ਉਹਨੂੰ ਪੂਰਨ ਗੁਰੂ ਦਿਖਦਾ ਹੀ ਨਹੀਂ, ਉਹ ਪੂਰਨ ਗੁਰੂ ਤੱਕ ਪਹੁੰਚ ਹੀ ਨਹੀਂ ਸਕਦਾ। ਉਹ ਬੇਭਾਗਿਆਂ ਨੂੰ ਬੇਭਾਗਾ ਹੀ ਗੁਰੂ ਮਿਲਿਆ, ਜਿਹਨੇ ਨਰਕਾਂ ਨੂੰ ਹੀ ਲੈ ਕੇ ਜਾਣਾ ਉਹਨਾਂ। ਜੇ ਕਹਿ ਵੀ ਦਈਏ ਵੀ ਧੋਖਾ ਹੋ ਰਿਹਾ, ਧੋਖਾ ਵੱਜੋ, ਉਹ ਫੇਰ ਵੀ ਨਹੀਂ ਸਮਝ ਸਕਦੇ, ਉਹ ਫੇਰ ਵੀ ਆਪਣੇ ਵਿਰੋਧੀ ਹੋ ਜਾਂਦੇ ਨੇ, ਨਹੀਂ ਨਹੀਂ ਸਾਡਾ ਗੁਰੂ ਪੂਰਾ। ਕਿਵੇਂ ਸਮਝਾਈਏ ਉਹਨਾਂ ਨੂੰ ਵੀ ਤੁਸੀਂ ਗਲਤ ਮਾਰਗ 'ਤੇ ਚਲੇ ਗਏ ਹੋ, ਤੁਹਾਡਾ ਧੋਖਾ ਹੋ ਰਿਹਾ, ਪੂਰਾ ਸਤਿਗੁਰੂ ਗੁਰੂ ਨਾਨਕ ਦੇਵ ਹੈ, ਪੂਰਾ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਹੈ,
ਪਰ ਜੇ ਚਲੇ ਹੀ ਗਿਆ ਵੀ ਹੁਣ ਅਸੀਂ ਕੀ ਕਰ ਸਕਦੇ। ਇਹ ਤਾਂ ਉਹਦੇ ਕਰਮਾਂ ਦੀ ਖੇਡ, ਅਸਲ ਵਿੱਚ ਸਾਨੂੰ ਉਹਦੇ 'ਤੇ ਹੁਣ ਕੋਈ ਗੁੱਸਾ ਵੀ ਨਹੀਂ, ਕਿਉਂਕਿ ਉਹਦੇ ਕਰਮ ਹੀ ਇਹੋ ਜਿਹੇ ਨੇ। ਛੱਡ ਦਿਉ ਉਹਨੂੰ, ਜਾ ਬਈ ਚੰਗਾ ਤੇਰੇ ਮਾੜੇ ਕਰਮ, ਚੰਗਾ ਜਾ ਪਲਿਆ, ਚਲਿਆ ਜਾ, ਕਦੇ ਤਾਂ ਘੁੰਮ ਘੁੰਮਾ ਕੇ ਆਏਂਗਾ ਹੀ।